ਇੱਕ ਮੌਸਮ ਦਾ ਤਿਉਹਾਰ ਜਿਸਲੇ ਦੁੱਲੇ ਭੱਟੀ ਵਾਲੀ ਲੋਹੜੀ ਉਸ ਤੋਂ ਪਹਿਲੇ ਵੀ ਮਨਾਈ ਜਾਂਦੀ ਸੀ। ਇਹ ਨਹੀਂ ਕਿ ਦੁੱਲੇ ਭੱਟੀ ਤੋਂ ਸ਼ੁਰੂ ਹੋਈ, ਦੁੱਲੇ ਭੱਟੀ ਨੇ ਆ ਕੇ ਉਹ ਜਿਹੜਾ ਇਨਸਾਨੀਅਤ ਵਾਲਾ ਜਿਹੜੀ ਖੋ ਧਰੋਹ ਹੋ ਰਿਹਾ ਸੀ ਉਹਦੇ ਅਗੇਂਸਟ ਇੱਕ ਹਿੰਦੂ ਹੰਝੂ ਕੁੜੀਆਂ ਨੂੰ ਸੁੰਦਰੀ ਮੁੰਦਰੀ ਨੂੰ ਉਹਦੇ ਚਾਚੇ ਕੋਲੋਂ ਉਹ ਜ਼ਿਮੀਦਾਰ ਕੋਲੋਂ ਮੁਸਲਿਮ ਜ਼ਿਮੀਦਾਰ ਕੋਲੋਂ ਬਚਾਇਆ ਅਤੇ ਉਸ ਤੋਂ ਬਾਅਦ ਉਹਨਾਂ ਦਾ ਵਿਆਹ ਕੀਤਾ। ਫਿਰ ਉਹਨੂੰ ਜੋ ਸ਼ਗਨ ਪਾਇਆ ਔਰ ਉਹੀ ਦਿਨ ਜਿਸ ਦਿਨ ਬਚਾਇਆ ਸੀ ਦੁੱਲੇ ਨੇ ਉਸ ਦਿਨ ਲੋਹੜੀ ਦਾ ਦਿਨ ਸੀ। ਮਤਲਬ ਉਹ ਇਹ ਨਹੀਂ ਕਿ ਉਹ ਲੋਹੜੀ ਵਾਲੇ ਦਿਨ ਦੁੱਲੇ ਨੇ ਆਪਣੀ ਆਪਣਾ ਉਹ ਵਿਖਾਇਆ ਆਪਣਾ ਕਹਿ ਲਓ ਕਿ ਆਪਣਾ ਉਹ ਤਾਕਤ ਵਿਖਾਈ, ਜਜ਼ਬਾ ਵਿਖਾਇਆ, ਸੋਚ ਵਿਖਾਈ ਔਰ ਉਹ ਜਿਹੜਾ ਇਸ਼ਕ ਵਿਖਾਇਆ, ਖਲਕਤ ਦੇ ਨਾਲ ਇਸ਼ਕ ਵਿਖਾਇਆ, ਖਲਕਤ ਦੀ ਆਜ਼ਾਦੀ ਲਈ ਆਪਣਾ ਆਰ ਵਿਖਾਇਆ, ਆਪਣਾ ਪਿਆਰ ਵਿਖਾਇਆ ਔਰ ਫਿਰ ਹੈ ਕਿ ਉਹਦੇ ਵਿੱਚ ਉਹਨੇ ਨਹੀਂ ਵੇਖਿਆ ਕੋਈ ਹਿੰਦੂ ਆ ਕੋਈ ਮੁਸਲਮਾਨ ਹੈ। ਉਹਨੇ ਸੱਚ ਨੂੰ, ਹੱਕ ਨੂੰ, ਭਲੇ ਨੂੰ, ਖੈਰ ਨੂੰ, ਦੂਸਰਿਆਂ ਦੀ ਆਜ਼ਾਦੀ ਨੂੰ ਸਾਹਮਣੇ ਰੱਖਿਆ ਔਰ ਉਸ ਤੋਂ ਪਹਿਲੇ ਇਹ ਮਾਘੀ ਤੋਂ ਬਾਅਦ ਲੋਹੜੀ ਜਿਹੜੀ ਹੈ ਕਮਾਦ ਦੀ ਫਸਲ ਜਿਹੜੇ ਪੱਕ ਜਾਂਦੀ ਸੀ ਉਸ ਵੇਲੇ ਗੁੜ ਪੱਤਾਂ 'ਚੋਂ ਨਿਕਲ ਉਹ ਗੁੜ ਉਹ ਵੀ ਉਹ ਅੱਗ ਦੇ ਉੱਤੇ ਸੁੱਟਦੇ ਸਨ, ਤਿਲ ਸੁੱਟਦੇ ਸਨ, ਘਿਓ ਸੁੱਟਦੇ ਸਨ, ਅੱਗ ਉਹ ਮੱਚਦੇ ਸਨ, ਆਪ ਮਚਾਉਂਦੇ ਸਨ, ਉਹ ਮੱਚ ਮਚਾਉਂਦੇ ਸਨ। ਇਹ ਉਸ ਤੋਂ ਪਹਿਲੇ ਦੁੱਲੇ ਤੋਂ ਪਹਿਲੇ ਰਵਾਇਤ ਮੌਜੂਦ ਸੀ ਅਤੇ ਦੁੱਲੇ ਨੇ ਆ ਕੇ ਇੱਕ ਖਲਕਤ ਦੇ ਹੱਕ ਦੀ ਪੱਖ ਦੀ ਭਲੇ ਦੀ ਸੱਚ ਦੀ ਅਸਲ ਸੂਰਮਾ ਹੋਣ ਦਾ ਨਿਸ਼ਾਨੀ ਦੇ। ਇਸ ਲਈ ਤਾਂ ਫਿਰ ਲੋਹੜੀ ਹੋ ਵੀ ਇਸੇ ਦੁੱਲੇ ਦੇ ਨਾਂ ਤੋਂ, ਦੁੱਲੇ ਨੇ ਖੁਦ ਉੱਥੇ ਗੀਤ ਗਾਏ ਸੀ ਤੇਰਾ ਕੌਣ ਵਿਚਾਰਾ ਕਹਿੰਦਾ ਦੁੱਲਾ ਭੱਟੀ ਵਾਲਾ ਦੁੱਲੇ ਨੇ ਧੀ ਵਿਆਹੀ। ਹੁਣ ਧੀ ਹਿੰਦੂ ਹੈ ਦੁੱਲਾ ਵਿਆਹਦਾ ਪਿਆ ਆਪਣੀਆਂ ਧੀਆਂ ਪਿਆ ਹਾਂ ਕਿੱਡੀ ਸੈਕੂਲਰ ਗੱਲ। ਅੱਛਾ ਉਸ ਤੋਂ ਪਹਿਲੇ ਇਹ ਲੋਹੜੀ ਜਿਹੜਾ ਨਾ ਇਹ ਰੁੱਤ ਦੇ ਬਦਲਣ ਦੀ ਗੱਲ ਹੈ ਤੋ ਰੁੱਤ ਦੇ ਬਦਲਣ ਤੇ ਉਹ ਚੇਤਾ ਵਾਲੀ ਨਜ਼ਮ ਮੈਂ ਸ਼ਬਦ ਅਗਲੇ ਗਾਣੇ ਤੋਂ ਪਹਿਲੇ ਸੁਣਾਉਣਾ। ਇਹ ਵੀ ਜ਼ਾਹਿਰ ਇੱਕ ਕਾਫੀ ਪੁਰਾਣੀ ਨਜ਼ਮ ਹੈ ਕਿ ਚੇਤਰ ਰੰਗ ਨਰੋਏ ਇੱਕ ਲਾਈਨ ਸੀ ਮੈਨੂੰ ਅੱਜ ਮੈਂ ਉਹ ਗੌਰ ਕਰ ਰਿਹਾ ਸੀ ਜਿਹੜੀ ਨਜ਼ਮ ਸ਼ਾਹ ਜੀ ਦੀ ਇਹ ਲਾਈਨ ਹੈ ਨਾ ਕਿ ਸੂਹੇ ਸਾਵੇ ਨਿਕਲਣ ਤਾਂਹੀਓ ਹੰਢ ਗਏ ਜਦ ਲਾਈਏ ਅਤੇ ਹੁਣ ਮੈਂ ਉਸ ਤੋਂ ਪਹਿਲੇ ਇਹ ਨਹੀਂ ਸੀ ਪੜ੍ਹੀ ਸੁਣਿਆ ਉਸ ਤੋਂ ਬਾਅਦ ਮੈਂ ਮਿਲਿਆ ਸਾਰੇ ਨੂੰ ਅਤੇ ਮੈਂ ਉਸ ਸ਼ਾਇਰ ਜਿਵੇਂ ਸੋਚ ਰਿਹਾ ਹੁੰਦੇ ਨੇ ਇੱਕੋ ਹੀ ਰੀਤ ਇੱਕ ਗੱਲ ਚੱਲਦੀ ਹੁੰਦੀ ਹੈ ਅਤੇ ਉਹਦੇ ਵਿੱਚ ਇਹ ਗੱਲ ਵੀ ਹੈ ਇਸ ਨਜ਼ਮ 'ਚ ਚੇਤਰ ਰੰਗ ਨਰੋਏ ਵੇ ਲੋਕਾ ਚੇਤਰ ਰੰਗ ਨਰੋਏ ਭੋਏ ਤੇ ਨਵੀਂ ਹਯਾਤੀ ਖਿੜ ਪਈ ਭੋਏ ਤੇ ਨਵੀਂ ਹਯਾਤੀ ਖਿੜ ਪਈ ਅਸੀਂ ਮੋਏ ਦੇ ਮੋਏ ਵੇ ਲੋਕਾ ਚੇਤਰ ਰੰਗ ਨਰੋਏ ਤੇ ਲੱਗੇ ਬੂਰ ਤੇ ਫੁੱਟੀਆਂ ਲਗਰਾਂ ਲੱਗੇ ਬੂਰ ਤੇ ਫੁੱਟੀਆਂ ਲਗਰਾਂ ਰੁੱਖਾਂ ਰੰਗ ਵਟਾਏ ਅਸੀਂ ਨਾ ਆਪਣੇ ਜੁੱਸਿਆਂ ਉੱਤੋਂ ਹੰਢੇ ਵਰਦੇ ਲਾਏ ਲੱਗੇ ਬੂਰ ਤੇ ਫੁੱਟੀਆਂ ਲਗਰਾਂ ਰੁੱਖਾਂ ਰੰਗ ਵਟਾਏ ਅਸੀਂ ਨਾ ਆਪਣੇ ਜੁੱਸਿਆਂ ਉੱਤੋਂ ਹੰਢੇ ਵਰਦੇ ਲਾਏ ਤੇ ਖੂਹ ਤੇ ਖੜ ਕੇ ਵੀ ਨਾ ਭਰਿਆ ਖੂਹ ਤੇ ਖੜ ਕੇ ਵੀ ਨਾ ਭਰਿਆ ਭਾਂਡਾ ਲੋਏ ਲੋਏ ਚੇਤਰ ਰੰਗ ਨਰੋਏ ਵੇ ਲੋਕਾ ਚੇਤਰ ਰੰਗ ਨਰੋਏ ਤੇ ਫੁੱਲਾਂ ਤੋਂ ਨਾ ਅੱਖ ਚਕੀਵੇ ਫੁੱਲਾਂ ਤੋਂ ਨਾ ਅੱਖ ਚਕੀਵੇ ਚੇਤ ਮਿਲਾਪੀ ਰੁੱਤੇ ਫੁੱਲਾਂ ਤੋਂ ਨਾ ਅੱਖ ਚਕੀਵੇ ਚੇਤ ਮਿਲਾਪੀ ਰੁੱਤੇ ਤੇ ਬਾਹਰ ਸੁਲੱਖਣਾ ਦਿਨ ਚੜ ਆਇਆ
ਅਸੀਂ ਆ ਸੁੱਤਮ ਸੁੱਤੇ ਤੇ ਪੁੱਠੇ ਵੇਖ ਵਤੀਰੇ ਸਾਡੇ, ਪੁੱਠੇ ਵੇਖ ਵਤੀਰੇ ਸਾਡੇ, ਹਾਸੇ ਪਿੱਠ ਖਲੋਏ, ਹਾਸੇ ਪਿੱਠ ਖਲੋਏ, ਪੁੱਠੇ ਵੇਖ ਵਤੀਰੇ ਸਾਡੇ, ਹਾਸੇ ਪਿੱਠ ਖਲੋਏ, ਚੇਤਰ ਰੰਗ ਨਰੋਏ ਵੇ ਲੋਕਾ, ਚੇਤਰ ਰੰਗ ਨਰੋਏ, ਤੇ ਜੋ ਨਾ ਚੇਤਰ ਉੱਤੇ ਖਿੜਿਆ, ਜੋ ਨਾ ਚੇਤਰ ਉੱਤੇ ਖਿੜਿਆ, ਉਸ ਕੀ ਸੌਣ ਹੰਡਾਉਣਾ। ਰੁੱਤਾਂ ਦੀ ਬੜੀ ਕੱਥ ਹੈ, ਬੜੀ ਬਰੀਕ, ਨਿਤ ਨਵੇਂ ਹੋਣ ਦੀ, ਬਦਲਣ ਦੀ, ਟੁਰਨ ਦੀ, ਵਗਣ ਦੀ, ਪੂਰਾ ਪੂਰਾ ਸਾਈਕਲ ਹੈ ਦੇ ਅੰਦਰ, ਬੰਦੇ ਦੇ ਅੰਦਰ ਦਾ ਔਰ ਬਾਹਰ ਦਾ ਨੇਚਰ ਨਾਲ ਜੁੜ ਕੇ। ਜੋ ਨਾ ਉਸ ਕੀ ਸੌਣ ਹੰਡਾਉਣਾ। ਸੋਹਣੀ ਹਾੜੀ, ਸੋਹਣੀ ਸੋਹਣੀ ਦੀ ਵੀ ਫਸਲ ਹੈ, ਉਹਦਾ ਵੀ ਗਰੋਥ ਹੈ, ਉਹਦਾ ਵੀ ਬਦਲਦੀ ਹਰ ਸ਼ੈ। ਜੋ ਨਾ ਚੇਤਰ ਉੱਤੇ ਖਿੜਿਆ, ਉਸ ਕੀ ਸੌਣ ਹੰਡਾਉਣਾ, ਤੇ ਜਿਸ ਨਾ ਰੰਗ ਪਛਾਣੇ, ਉਸਦਾ ਕੀ ਲਾਉਣਾ ਕੀ ਪਾਉਣਾ। ਜੋ ਨਾ ਚੇਤਰ ਉੱਤੇ ਖਿੜਿਆ, ਉਸ ਕੀ ਸੌਣ ਹੰਡਾਉਣਾ, ਜਿਸ ਨਾ ਰੰਗ ਪਛਾਣੇ, ਉਸਦਾ ਕੀ ਲਾਉਣਾ ਕੀ ਪਾਉਣਾ। ਤੇ ਸੂਆ ਨੀਲ ਬਸੰਤੀ ਸਾਵਾ, ਮਾਣੇ ਕੋਏ ਕੋਏ, ਮਾਣੇ ਕੋਏ ਕੋਏ, ਚੇਤਰ ਰੰਗ ਨਰੋਏ ਵੇ ਲੋਕਾ, ਚੇਤਰ ਰੰਗ ਨਰੋਏ। ਤੇ ਆਖਰੀ ਸ਼ੇਰ ਹੈ ਕਿ ਕਦ ਸਿੱਪੀਆਂ ਦੇ ਮੂੰਹੀ ਡਿੱਗਣਾ, ਇਹ ਨਾ ਪੁੱਛੀ ਅੜਿਆ। ਕਦ ਸਿੱਪੀਆਂ ਦੇ ਮੂੰਹੀ ਡਿੱਗਣਾ, ਇਹ ਨਾ ਪੁੱਛੀ ਅੜਿਆ। ਉਸ ਦਿਨ ਤੈਨੂੰ ਚਾਨਣ ਹੋਣਾ, ਜਿਸ ਦਿਨ ਚਾਨਣ ਲੜਿਆ। ਤੈਨੂੰ ਚਾਨਣ ਹੋਣਾ, ਜਿਸ ਦਿਨ ਚਾਨਣ ਲੜਿਆ। ਜੋ ਵੀ ਆਪਣੀ ਹੋਂਦ ਸਿਆਣੇ, ਜੋ ਵੀ ਆਪਣੀ ਹੋਂਦ ਸਿਆਣੇ, ਰੰਗ ਹੰਡਾਵੇ ਸੋਏ। ਜੋ ਵੀ ਆਪਣਾ ਆਪ ਪਛਾਣੇ, ਰੰਗ ਹੰਡਾਵੇ ਸੋਏ। ਚੇਤਰ ਰੰਗ ਨਰੋਏ ਵੇ ਲੋਕਾ, ਚੇਤਰ ਰੰਗ ਨਰੋਏ। ਪੋਏ ਤੇ ਨਵੀਂ ਹਯਾਤੀ ਖਿੜ ਪਈ, ਅਸੀਂ ਮੋਏ ਤੇ ਮੋਏ ਵੇ ਲੋਕਾ, ਚੇਤਰ ਰੰਗ ਨਰੋਏ ਕਰੀਏ। ਜੀ ਬਾਬਾ ਜੀ, ਸਿਆਣ ਵਾਲੀ ਗੱਲ ਸਿਆਵਾਂਗੇ ਤੇ ਅੱਗੇ।